हेलो। हाँ ओ यार, ये तो चुप बैठी है, बोल दी नहीं कुछ। इनको कोई गल तो करे, कोई एहो जी गल कहे जो सुन के खुश हो जावे। पक्की तो है, पहले ही कनेडा च इदू बाद खुशी वाली गल की हो सकती है। इदी तारीफ कुछ कह दे ताकि मैं अंग्रेजी च दस दवा। अच्छा जेनी, यस बच्चे, तू मैनू इन्नी सोहनी लगदी है ना कि मेरा जी करदा कि मैं दिन रात ना तेरे घर दे मूहरे गेड़े ही मारी जावां। व्हाट, तू कुड़ी दी तारीफ कर रहा कि मॉल रोड दी? नाले तू एदे करदे अंदर रहना, गेड़ियां क्यों मारेगा? कुछ और सोच। ओका जेनिए, तू मैनू इन्नी सोहनी लगदी है ना कि मेरा जी करदा कि मैं तेनू बुट दे पिछे बिठा के कना ब्रेका ते ब्रेका ही मारी जावां। What is he saying, Pooja? One second. देसीओ, डंगड़ो, कदो सुधरोंगे? एहो जी गल सुन के अगली ने चंड ला देनिया। मैं उन्हें बोल पाई जा। He is saying that your voice is so sweet, like honey. So are you? No, Fateh, you are the sweet one. अरे रब्बा, इन्हों के मनु फते फते ना कह, मैं चख लेनी है। You're just so darling. Let's go have some tea. Darling? Ki kehta tu enu? Darling, darling kahi jandi hai. Main kya ki Fateh ne kya? Teri awaaz shahad vargi mithi hai te tu vi. Te eh gall enu bolt wali gall nu zyada badhiya lagi. Cha. Par mainu darling kya hone? Thank you so much. Yeah, welcome, welcome. Jenny. Tin din da pata nahi kithe mar gaya moya. Na aap aanda na phone chukda. Pandar ja. लोग नौकर इस करके थोड़े रख दे कि सारा काम आप ही करना पवे। टैं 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 आ गया किधर मकानी गया सी फतेह? फतेह नहीं, मिस्टर फतेह सिंह पक्के कनेडा वाले कहो। ते जितना साडे नाल गल करो, आहो ते जितना साडा हिसाब करो, क्योंकि असि आ घटिया टाइप थोड़ा जिहड़ा काम आ इनू छड्ड रहे। किथे काम मिल गया? पेट्रोल पंप ते कि किसी गोरे दी राखी दा। Small people, small सोच। ताही तुसी यहाँ टाबिया टूबिया दे काम करन जोगे रह जाना। मेरे यार का हीरा बंदा टाबिया दे काम कर ले नहीं बनया। मैं उच्चा उड़न ले बनया, उच्चा यू नो, हाई लेवल। यू नो हाले तो असी अपने खामे जड़े वो खिला रहे नहीं हैगे। एकी किता? ओहो, सॉरी सॉरी, टूट गया है। पर किने दा ग्लास होगा? ममूली ग्लास, अमीर लोग, बट प्राइस। दस डॉलर दा। बस टेन डॉलर। ओके थ्री डॉलर, थ्री डॉलर, गोरी ना व्याह हो रहा, वो भी कनेडा दे विच। थोड़ी सत पुछता जो किसी का गोरी ना व्याह नहीं होना। नाले 100-150 बंदे की रोटी का ऑर्डर होना, बाकी मंगता मुंगता भी खवाना, तुसी भी आ जाओ बिच ही है। सो थिंक अबाउट डैट एंड कॉल एट माई नंबर। ओके एक होल टुट गया है, चलो कोई गल नहीं, ये भी पैसे भर देंगे। कौन? मिस्टर फतेह सिंह पक्के कनेडा वाले। बुले से नाम ना लो प्यार दा। ओ भाई किथे रहया है? प्यार भी झूठा, मैं तो पैग लाउन नु ही तरसदा रहया यार नाल। ओ फतेह सिंह, अजकल छोटे मोटे बंदे ना पैग नहीं लाउंदे। ओए ना डीसी लग गया साला, डीसी लगने नाल बंदा कनेडा पक्का नहीं हुंदा, पक्के हो रहे हैं। गोरी ना व्याह करा के ना की गल करदा? लै तैनूं नहीं पता, वैसे अजकल शॉपिंग चल रही है, पर जे टाइम लगा तो तैनूं भी सदांगे व्याह ते। ना गोरी दी कोई छोटी भैण है नहीं मेरे वास्ते। बूथी देखी साले आ मूं ते फतेह सिंह पक्के, वो भी कनेडा वाले दा सांडू काका, ऐ नहीं गोरियां फसदियां, मेहनत करनी पैंदी आ, टट कटाओ पहला, चलो काम ते लगो। जा परा, पता नहीं किथे मर गया। हाँ भाई डूबणिया, बड़े टमाटर शमाटर रखे है, आंडे शांडे किथे रह गया सी? क्यों? क्योंकि मैं जेनिन क्या कि आज फतेह तेनू अपने हथों पंजाबी रोटी बना के खिलाऊगा। ते कड़ी गल आ, तू बना दे अपने हथा ना, ते मैं अपने हथा ना खवा दूंगा। After all, पंजाबी पंजाबी दे काम होंदा ना। Very funny. आफर ते हो जा शुरू, जे पक्का होना था। हैं? हैं? अच्छा ही, चल कोई गल नहीं, पक्के तो होना ही आफ्टर ऑल। आई बड़ी वाहिगुरु।
ਸਤਿ ਸ਼੍ਰੀ ਅਕਾਲ ਜੀ। ਅੱਜ ਐਮਟੀਵੀ ਤੇ ਦੂਰਦਰਸ਼ਨ ਕਿਵੇਂ ਚੱਲ ਪਿਆ ਹੈ? ਠੀਕ ਹੈ ਜੀ, ਤੁਸੀਂ? ਮਾਰ ਸੁੱਟਿਆ। ਤੁਸੀਂ ਆ ਜਾਓ, ਆਪਾਂ ਬਹਿ ਕੇ ਗੱਲਾਂ ਕਰਦੇ ਹਾਂ। ਜੈਨੀ, ਮੈਨੂੰ ਤਾਂ ਲੱਗਦਾ ਮੈਂ ਖੁਸ਼ੀ 'ਚ ਮਰੇ ਹੀ ਜਾਣਾ। ਇੱਕ ਤਾਂ ਇੰਨੀ ਵਧੀਆ ਪੰਜਾਬੀ ਬੋਲੀ ਜਾਂਦੀ ਹੈ, ਉੱਤੋਂ ਸੂਟ ਵੀ ਪਾ ਲਿਆ ਮੈਚਿੰਗਾਂ ਕਰਕੇ। ਸੂਟ ਮੇਰਾ ਅਤੇ ਪੰਜਾਬੀ ਵੀ ਮੈਂ ਸਿਖਾਈ ਆ। ਹੈਂ? ਮੈਂ ਸੋਚਿਆ ਤੈਨੂੰ ਅੰਗਰੇਜ਼ੀ ਸਿਖਾਉਣੀ ਤਾਂ ਔਖੀ ਆ, ਇਹਨੂੰ ਹੀ ਪੰਜਾਬੀ ਸਿਖਾ ਦਿਆਂ। ਵਧੀਆ ਕੀਤਾ। ਫਤਿਹ, ਆਈ ਹੈਵ ਸਮਥਿੰਗ ਆਈ ਵਾਂਟ ਟੂ ਟੈਲ ਯੂ ਇਨ ਪੰਜਾਬੀ ਅਬਾਊਟ ਹਾਊ ਆਈ ਫੀਲ। ਹੈਂ? ਤੈਨੂੰ ਆਪਦੇ ਦਿਲ ਦੀ ਗੱਲ ਪੰਜਾਬੀ 'ਚ ਕਹਿਣਾ ਚਾਹੁੰਦੀ ਆ। ਦਿਲ ਦੀ ਗੱਲ? ਹਾਂ, ਦਿਲ ਦੀ ਗੱਲ ਵਧੀਆ ਪੰਜਾਬੀ 'ਚ ਹੀ ਵਧੀਆ ਲੱਗਦੀ ਆ। ਹਾਂਜੀ ਫਤਿਹ। ਹਾਂਜੀ, ਮੇਰਾ ਦਿਲ ਕਹਿੰਦਾ ਹੈ। ਤੇਰਾ ਦਿਲ ਕੀ ਕਹਿੰਦਾ ਜੈਨੀ? ਦਿਲ ਕਹਿੰਦਾ ਹੈ ਕਿ ਛੇਤੀ ਦੱਸ ਦੇ, ਮੈਂ ਮਰ ਜਾਣਾ ਖੁਸ਼ੀ 'ਚ। ਤੇਰੀ ਭੈਣ ਨੂੰ ਖੰਜਰਾ। ਵੈਰੀ ਗੁੱਡ, ਵੈਰੀ ਗੁੱਡ ਜੈਨੀ। ਇਹ ਤੂੰ ਸਿਖਾਇਆ ਨਾ ਇਹਨੂੰ? ਹਾਂ, ਮੈਂ ਸਿਖਾਇਆ। ਸੋਰੀ ਯਾਰ, ਮੈਂ ਕਿਹਾ ਜੇ ਜੱਟਾਂ ਦੇ ਮੁੰਡੇ ਨਾਲ ਯਾਰੀ ਲਾਉਣੀ ਆ ਤਾਂ ਗਾਲਾਂ ਦੀ ਲੋੜ ਤਾਂ ਪੈ ਹੀ ਜਾਣੀ ਆ, ਹੈ ਨਾ? I'm sorry, don't be angry. What I really wanted to say is that I like you. Like? ਮਤਲਬ ਪਸੰਦ? ਸੱਚੀ ਕਹਿ। And I think I'm falling for you. Falling? Falling ਮਤਲਬ ਡਿੱਗਣਾ। ਮੈਂ ਵੀ ਤੇਰੇ ਪਿਆਰ 'ਚ ਡਿੱਗ ਪਿਆ ਜਾਨੀ ਹੈ, ਤੇ ਮੇਰਾ ਜੀ ਕਰਦਾ ਮੈਂ ਡਿੱਗੀ ਜਾਵਾਂ ਤੇ ਡਿੱਗੀ ਜਾਵਾਂ ਵਾ। ਬਾਕੀ ਮੁੰਡਾ ਚੰਗਾ ਹੈ, ਤੁਸੀਂ ਦੇਖ ਲਿਆ ਹੋਣਾ। ਦਿਲ ਦਾ ਸਾਫ਼ ਹੈ, ਗੋਹਾ ਕੂੜਾ ਵੀ ਕਰ ਲੈਂਦਾ। ਜੈਨੀ ਨੂੰ ਬਹੁਤ ਖੁਸ਼ ਰੱਖੂਗਾ। ਯੂ ਆਰ ਰਾਈਟ, ਮੈਨੂੰ ਵੀ ਇਹੋ ਲੱਗਦਾ ਕਿ ਫਤਿਹ ਜੈਨੀ ਲਈ ਬਹੁਤ ਠੀਕ ਰਹੂਗਾ। ਤੇਰੀ ਭੈਣ ਨੂੰ। ਤੇਰੀ ਵੀ ਭੈਣ ਨੂੰ, ਦੋਨੋਂ ਚੱਲੇ ਇਕੱਠੇ ਹੋਏ ਹੋਏ ਆ। ਪਰਫੈਕਟ। ਦੇਖੋ, ਜਿਸ ਤਰ੍ਹਾਂ ਦੀਆਂ ਐਡਜਸਟਮੈਂਟਸ ਜੈਨੀ ਨਾਲ ਰਹਿਣ ਨੂੰ ਕਰਨੀਆਂ ਪੈਣੀਆਂ ਨੇ ਨਾ, ਮੇਰਾ ਖਿਆਲ ਨਹੀਂ ਕੋਈ ਗੋਰਾ ਕਰ ਸਕਦਾ, ਪਰ ਮੈਨੂੰ ਪੂਰਾ ਯਕੀਨ ਹੈ ਕਿ ਫਤਿਹ ਤਾਂ ਜ਼ਰੂਰ ਕਰ ਲਏਗਾ। ਹਾਂਜੀ ਜੀ, ਹਰ ਤਰ੍ਹਾਂ ਦੀ ਐਡਜਸਟਮੈਂਟ, ਮਤਲਬ ਤੁਸੀਂ ਜਿੱਦਾਂ ਕਹੋਗੇ ਮੈਂ ਨਾ ਉਦਾਂ ਹੀ ਕਰਨ ਨੂੰ ਤਿਆਰ ਹਾਂ। ਜੇ ਤੁਸੀਂ ਕਹੋਗੇ ਮੈਂ ਮਤਲਬ ਤੁਹਾਡੇ ਨਾਲ ਘਰ ਜਵਾਈ ਬਣ ਕੇ ਰਹਾਂ, ਤੇ ਮੈਂ ਨਾ ਮੈਂ ਤਾਂ ਮਤਲਬ ਉਹਦੇ ਲਈ ਵੀ ਰੈਡੀ ਹਾਂ। ਵੈਰੀ ਗੁੱਡ ਦੈਨ, ਆਪਾਂ ਇਸ ਤਰ੍ਹਾਂ ਕਰਦੇ ਹਾਂ ਕਿ ਅਗਲੇ ਮਹੀਨੇ ਦੀ 20 ਤਰੀਕ ਤੋਂ ਪਹਿਲਾਂ ਕੋਈ ਡੇਟ ਫਿਕਸ ਕਰ ਲੈਂਦੇ ਹਾਂ ਮੈਰਿਜ ਲਈ, ਤੇ ਵਿਆਹ ਤੋਂ ਬਾਅਦ ਤੁਸੀਂ ਸਿੱਧੇ ਅਫਰੀਕਾ ਨਿਕਲ ਜਿਓ। ਨਾ ਜੀ ਨਾ, ਆਪਾਂ ਨੂੰ ਅਮਰੀਕਾ ਜਾਣ ਦੀ ਕੀ ਲੋੜ ਹੈ, ਆਪਾਂ ਔਰ ਕੈਨੇਡਾ ਜੀ ਠੀਕ ਆ ਜੀ। ਅਮਰੀਕਾ ਨਹੀਂ ਪੁੱਤਰ ਜੀ, ਅਫਰੀਕਾ। ਅਫਰੀਕਾ ਜੀ? ਹਾਂ, ਜੈਨੀ ਅਗਲੇ ਮਹੀਨੇ ਦੀ 20 ਤਰੀਕ ਨੂੰ ਅਫਰੀਕਾ ਜਾ ਰਹੀ ਹੈ, ਇਹਨੇ ਦੱਸਿਆ ਨੀ? ਬੱਲੇ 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 ਬੱਲੇ, ਪਰ ਕਿਉਂ ਜੀ? ਇਸ ਨੂੰ ਅਫਰੀਕਾ ਦੇ ਕਾਲਿਆਂ ਦੀ ਸੇਵਾ ਕਰਨ ਦਾ ਬਹੁਤ ਜਨੂੰਨ ਹੈ, ਇਸੇ ਕਰਕੇ ਇਹਨੇ 3 ਮਹੀਨੇ ਪਹਿਲਾਂ UNO ਦਾ ਪ੍ਰੋਜੈਕਟ ਲੈ ਲਿਆ ਸੀ, ਤੇ ਨਾਲੇ ਨਾਈਜੀਰੀਅਨ ਸਿਟੀਜ਼ਨਸ਼ਿਪ ਵੀ ਲੈ ਲਈ ਹੈ। ਕੀ? ਡੈਡੀ ਜੀ! ਗਿਵ ਮੀ ਅ ਕਿਸ ਬੇਬੀ। ਨੋ ਬੇਬੀ। ਗਿਵ ਮੀ ਅ ਕਿਸ ਬੇਬੀ। ਨੋ। ਗਿਵ ਮੀ ਅ ਕਿਸ ਬੇਬੀ। ਗਿਵ ਮੀ ਅ ਕਿਸ। ਨਾ ਜੀ ਨਾ, ਇਹ ਬਿਆਨ ਨਹੀਂ ਹੋ ਸਕਦਾ। ਮੈਂ ਤਾਂ ਜੀ ਇੰਡੀਆ ਤੋਂ ਭੱਜ ਕੇ ਆਇਆ ਕੈਨੇਡਾ ਪੱਕਾ ਹੋਣ ਲਈ, ਮੈਥੋਂ ਨਹੀਂ ਹੋਣਾ ਜਾ ਹੋਣਾ ਅਫਰੀਕਾ ਫਰੂਕਾ ਕਿਸੇ ਕਾਲਿਆਂ ਦੀ ਸੇਵਾ ਕਰਨ। ਪੂਜਾ, ਵਿਆਹ ਨੋ, ਕੈਂਸਲ। ਵਾਟ ਵਾਟ? ਮੈਰਿਜ ਕੈਂਸਲ। ਵਾਟ? ਤੇਰੀ ਭੈਣ ਨੂੰ ਖੰਜਰਾ, ਕੁਤਿਆ ਮਰ ਜਾਣੇ, ਕਮੀਨੇ, ਹਰਾਮ ਦੇ, ਸੌਰੀ ਦੇ, ਯੂ ਡੂਸ਼ਬੈਗ, ਗੈਟ ਲੋਸਟ। ਖਬਰਦਾਰ, ਜੇ ਇਸ ਘਰ ਦੇ ਆਲੇ ਦੁਆਲੇ ਵੀ ਆਪਣੀ ਮਨਹੂਸ ਸ਼ਕਲ ਦਿਖਾਈ ਤਾਂ, ਜੇ ਤੂੰ ਇਸ ਘਰ ਵੱਲ ਮੂੰਹ ਵੀ ਕੀਤਾ ਨਾ, ਤੇ ਤੈਨੂੰ ਮੈਂ ਅਰੈਸਟ ਕਰਵਾ ਦੂੰਗੀ। ਜੇ ਬਾਜਾ ਇੱਥੋਂ, ਦੌੜ ਜਾ। ਯਾਰ ਨਵਾਂ ਬੈਗ। ਫਤਿਹ ਫਤਿਹ, ਇੱਕ ਮਿੰਟ ਇੱਕ ਮਿੰਟ, ਰਾਤ ਪੈਣ ਵਾਲੀ ਆ, ਕੱਲਾ ਮੁੰਡਾ ਤੇ ਓਪਰਾ ਦੇਸ, ਸਿਰ ਤੇ ਛੱਤ ਨਹੀਂ ਤੇ ਉੱਤੋਂ ਇੰਨੀ ਠੰਡ। ਉਹੀ ਯਾਰ। ਨਹੀਂ ਨਹੀਂ ਫਤਿਹ, ਮੈਂ ਇੱਦਾਂ ਨਹੀਂ ਹੁਣ ਦੇ ਸਕਦੀ। ਤੂੰ ਮੈਨੂੰ ਚੰਗੀ ਨਹੀਂ ਸਮਝਦਾ ਨਾ ਸੀ। ਨਹੀਂ, ਪਰ ਪੂਜਾ ਨਹੀਂ, ਪੱਥਰ ਦਿਲ ਦੀ ਵੀ ਨਹੀਂ। ਥੈਂਕ ਯੂ ਯਾਰ। ਆ ਲੈ ਆ ਕੰਬਲ ਰੱਖ, ਪਾਠ ਪੂਠ ਸੁਣ ਲਈ ਕੰਮ ਆਓ। ਆਲ ਦ ਬੈਸਟ, ਓਕੇ? ਥੈਂਕ ਯੂ ਬੋਲਣ ਦੀ ਲੋੜ ਨਹੀਂ ਫਤਿਹ, ਆਫਟਰ ਆਲ ਬੇਗਾਨੇ ਮੁਲਕ 'ਚ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਹੈ ਨਾ। ਓਕੇ ਬਾਏ, ਬੈਸਟ ਆਫ ਲੱਕ। ਬੱਲੇ, ਤੇਰੇ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ, ਤੂੰ ਦੱਸਦੀ ਕਿਉਂ ਨਹੀਂ ਆਂਟੀ ਨੂੰ ਕਿ ਸਭ ਕੁਝ ਅਸੀਂ ਰਲ ਮਿਲ ਕੇ ਕੀਤਾ ਸੀ? ਟਾਈਮ ਵੇਸਟ ਨਾ ਕਰ, ਜਗਾ ਲੈ, ਬਰਾਤ ਹੋਣ ਵਾਲੀ ਆ। ਗੋ, ਤੂੰ ਪਰੇ ਹੋ। ਮੈਂ ਆਂਟੀ ਜੀ, ਆਂਟੀ ਜੀ, ਤੂੰ ਫੇਰ ਆ ਗਿਆ, ਜਾ ਦਫਾ ਹੋ ਜਾ ਇੱਥੋਂ। ਤੁਸੀਂ ਮੈਨੂੰ ਕੱਢਤਾ ਜੀ, ਕੋਈ ਗੱਲ ਨਹੀਂ, ਪਰ ਸੱਚ ਤਾਂ ਇਹੀ ਆ ਜੀ ਕਿ ਮੈਨੂੰ ਪੂਜਾ ਨੇ ਭੜਕਾਇਆ ਸੀ ਜੀ। ਮੈਂ ਤਾਂ ਸਿੱਧਾ ਸਾਦਾ ਬੰਦਾ ਜੀ, ਮੈਨੂੰ ਤਾਂ ਅੰਗਰੇਜ਼ੀ ਵੀ ਨਹੀਂ ਬੋਲਣੀ ਆਉਂਦੀ।
ਨਾਲੇ ਮੈਂ ਤਾਂ ਜੀ ਪੁੰਜੇ ਬੈ ਕੇ ਰੋਟੀ ਖਾਣ ਵਾਲਾ ਬੰਦਾ ਪਤਾ ਨਹੀਂ ਕਿਹੜੇ ਕੈਂਡਲ ਸ਼ੈਂਡਲ ਜੇ ਇਹਨੇ ਡਿਨਰ ਕਰਾਤੇ ਜੀ ਆ ਜੋਗਿੰਗਾਂ ਬੌਕਾਂ ਸ਼ੌਕਾਂ ਸਾਰਾ ਕਰਨ ਨੂੰ ਮੈਨੂੰ ਇਹਨੇ ਕਿਹਾ ਜੀ ਤਾਂ ਕਿ ਇਹਨੂੰ 3 ਹਫ਼ਤੇ ਦਾ ਕਿਰਾਇਆ ਨਾ ਦੇਣਾ ਪਵੇ ਤੁਹਾਡੇ ਘਰੇ ਰਹਿਣ ਦਾ ਆਂਟੀ ਆਈ ਕੈਨ ਐਕਸਪਲੇਨ ਇਹ ਝੂਠ ਬੋਲ ਰਿਹਾ ਮੈਂ ਤੋਂ ਬਦਲਾ ਲੈਣਾ ਚਾਹੁੰਦਾ ਮੈਂ ਇਹਦੇ ਤੋਂ ਇਹ ਸ਼ਰੀਕ ਆ ਕੋਈ ਮੈਂ ਬਦਲਾ ਲੈਣਾ ਇਹ ਤੋਂ ਤੂੰ ਚੁੱਪ ਕਰ ਜਾ ਆਂਟੀ ਮੇਰੀ ਗੱਲ ਸੁਣ ਇਹ ਝੂਠ ਬੋਲ ਰਿਹਾ ਤੈਨੂੰ ਕੀ ਹੋ ਗਿਆ ਪਾਗਲ ਹੋ ਗਿਆ ਉਹ ਪਾਗਲ ਨਹੀਂ ਹੋਇਆ ਮੈਂ ਡੂਬਣਾ ਤਾਂ ਬੰਦੇ ਨੂੰ ਲੜਦੇ ਬਹੁਤ ਵਾਰੀ ਦੇਖਿਆ ਪਰ ਬੰਦਾ ਡੂਬਣੇ ਨੂੰ ਲੜਦੇ ਪਹਿਲੀ ਵਾਰੀ ਦੇਖਿਆ ਉਹ ਡੂਬਣਾ ਜੀ ਕਿੱਥੇ ਚੱਲੇ ਜੇ ਕੱਲੀ ਕੁੜੀ ਉਹ ਭਰਾ ਦੇਸ ਉੱਤੋਂ ਇੰਨੀ ਠੰਡ ਹੈ ਆ ਕੰਬਲ ਲੈ ਜਾ ਪਾਰਕਪੁਰ ਚ ਸੌਣ ਦੇ ਕੰਮ ਆਊਗਾ ਨਾ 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 ਥੈਂਕ ਯੂ ਟੈਪ ਫੀਲਿੰਗ ਨਾ ਲਿਆ ਮਨ ਚ ਓਪਰੇ ਦੇਸ਼ ਚ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਹੈ ਮੈਨੂੰ ਤੇਰੀ ਹਮਦਰਦੀ ਦੀ ਕੋਈ ਲੋੜ ਨਹੀਂ ਮੈਂ ਰਾਤ ਕੱਟਣ ਲਈ ਜਗ੍ਹਾ ਲੱਭ ਲੂੰਗੀ ਤੂੰ ਆਪਣੀ ਸੋਚ ਉਹ ਸਾਡਾ ਕੀ ਹੈ ਜੀ ਅਸੀਂ ਤਾਂ ਕਿਤੇ ਵੀ ਲੱਤਾਂ ਬਜ਼ਾਰ ਕੇ ਸੌ ਜਾਣਾ ਸਾਡੇ ਨਾਲ ਤਾਂ ਹੈਗੀ ਹੈ ਮੇਰੀ ਮਾਲਕਾ ਜਾ ਫਿਰ ਦਫਾ ਹੋ ਤੂੰ ਦਫਾ ਹੋ ਤੇਰਾ ਕੀ ਭਰੋਸਾ ਤੂੰ ਫੇਰ ਮੁੜ ਕੇ ਮੇਰੇ ਪਿੱਛੇ ਆ ਜਾ ਤੇਰੇ ਪਿੱਛੇ ਆਉਣ ਤੋਂ ਪਹਿਲਾਂ ਮੈਂ ਗੱਡੀ ਦੇ ਥੱਲੇ ਆ ਕੇ ਮਰ ਜਾਉ ਆਇਆ ਵੱਡਾ ਚਲ ਬਾਂਦਰ ਬਾਂਦਰੀ ਜੀ ਇਡੀਅਟ ਨਾ ਹੁਣ ਤੈਨੂੰ ਕੰਬਲ ਕਿਉਂ ਚਾਹੀਦਾ ਹੈ ਸ਼ੁਕਰ ਆ ਰੱਬਾ ਡੂਮਣੇ ਤੋਂ ਤਾਂ ਬਚਾਇਆ ਘਰੋਂ ਕੱਢੀ ਗਈ ਪਰ ਇਸ ਡੰਗਰ ਤੋਂ ਤੂੰ ਪਿੱਛਾ ਛੁੱਟਿਆ ਸ਼ੁਕਰ ਆ ਤੇਰਾ ਰੱਬਾ Liquor consumption is injurious to health. ਹਾਂ ਤੂੰ ਇੰਨੇ ਦਿਨ ਜਿਹੜਾ ਕੰਮ ਤੇ ਨਹੀਂ ਆਇਆ ਉਹਦੇ ਕਰਕੇ ਜਿਹੜਾ ਮੇਰਾ ਨੁਕਸਾਨ ਹੋਇਆ ਉਹ ਕੌਣ ਭਰੇਗਾ ਮੈਂ ਭਰੂੰਗਾ ਜੀ ਇੱਜ਼ਤ ਨਾ ਨਾਮ ਲੈ ਇੱਜ਼ਤ ਨਾ ਕੌਣ ਭਰੇਗਾ ਮਿਸਟਰ ਫਤਿਹ ਸਿੰਘ ਕੈਨੇਡਾ ਵਾਲੇ ਜੀ ਪੱਕੇ ਨਹੀਂ ਜੀ ਕੱਚੇ ਹਾਂ ਜਿਹੜੇ ਮੇਰੇ ਗਲਾਸ ਟੁੱਟੇ ਨੇ ਉਹਦਾ ਨੁਕਸਾਨ ਕੌਣ ਭਰੇਗਾ ਉਹ ਵੀ ਮਿਸਟਰ ਫਤਿਹ ਸਿੰਘ ਕੈਨੇਡਾ ਵਾਲੇ ਭਰ ਦੇਣਗੇ ਜੀ ਹਾਂ ਕੱਚੇ ਜੀ ਜਲੂਸ ਪੀਣਾ ਜੀ ਕੋਈ ਗੱਲ ਨਹੀਂ ਇਹਦਾ ਨੁਕਸਾਨ ਵੀ ਮਿਸਟਰ ਫਤਿਹ ਸਿੰਘ ਭਰ ਦੇਣਗੇ ਪਰ ਇਹ ਮੈਂ ਥੋੜਾ ਤੋੜਿਆ ਜੀ ਕਰੀਬ ਗਲਾਸ ਅਮੀਰ ਬੰਦੇ ਹੈ $100-150 ਨਾਲ ਤੁਹਾਨੂੰ ਕੀ ਫਰਕ ਪੈਂਦਾ ਹੈ ਮੈਂ ਜੀ ਕਿਸ਼ਤਾਂ ਸਾਰੇ ਪੈਸੇ ਭਰ ਦੂੰਗਾ ਜੀ ਮੈਨੂੰ ਬਸ ਨੌਕਰੀ ਤੇ ਰੱਖ ਲਓ ਜੀ ਪਰ ਮੇਰੀ ਇੱਕ ਸ਼ਰਤ ਹੈ ਇਹ ਜਿਹੜਾ ਜੋਗਿੰਦਰ ਹੈ ਨਾ ਉਹਦੇ ਨੌਕਰ ਨੂੰ 2-4 ਦਿਨ ਚ ਭਜਾ ਦੇ ਪਰ ਨਾ ਤੂੰ ਭੱਜ ਲੈ ਠੀਕ ਹੈ ਜੀ ਹਾਲੇ ਤਾਂ ਕੀ ਕਨੌਤੇ ਨੀ ਲੱਗੀ ਕਿਸੇ ਕੰਮ ਜੋਗਾ ਨੀ ਤੂੰ ਜਾਂ ਦਫਾ ਹੋ ਕੰਮ ਕਰ ਆਪਣਾ ਅੱਛਾ ਜੀ ਛੇਤੀ ਕਰ ਛੇਤੀ ਪਤਾ ਨਹੀਂ ਕਿੱਥੇ ਫਸਾਤਾ ਯਾਰ ਪੱਕਾ ਪਤਾ ਨਹੀਂ ਕਾ ਲਾਉਣਾ ਮੈਂ ਉਹ ਆ ਗਿਆ ਸਾਂਡਵਾ ਫੇਰ ਸ਼ੀਸ਼ੇ ਸਾਫ਼ ਕਰਨ
Good morning. Good morning. How are you? Great. Berry and Fruit Loops. Chazzy, thank you. इन्हें ओके वेले तू मैनू अपना घर रहन लई दित्ता. Don't worry about it. Forget the formalities. Mom, Dad, चार दिन वाली घरू पार गए ने. इत्थे लागे मेरी मासी दा फ्लैट आ. ओनू पुछ के असी तेनू ओथे शिफ्ट करा देंगे. Don't even worry about it. It's all sorted out. Thank you. You know, Chazzy, मैं सोच रही सी के कॉलेज विच मेरे तैनी कैंटे लगदे ने. मेरे कोल पूरा दिन पिया हुंदा है. जे कोई पार्ट टाइम जॉब मिल जाए तो रेंट भी निकल आऊगा ते. श्योर, दैट्स नॉट अ बैड आइडिया. मैं तेरे लिए पता करती हूँ. अपना चुल्ला भोला सिंह स्पीकिंग, कैन हेल्प यू? बच्चे असि सोडी मैरिज ब्यूरो तो बोलन डे आ. काका तुसी अपनी फोटो छड़ी सी इत्थे है? हाँ जी छड़ी सी जी. हाँ, वो तेरी फोटो ना काका गोरी ने पसंद कर ली है. मेरी फोटो गोरी ने पसंद कर ली है? पर ज्यादा खुश ना वो बच्चे, प्रॉब्लम है. मेनू लगदा कुड़ी अन्नी होनी है. ओहो, कुड़ी अन्नी नहीं है, कुड़ी ठीक ठाक है, चंगी भली है. बट ओदी ना बच्चे तीन शर्तां ने. तीन शर्तां ने? शर्त पहली ए है कि थोनू ना घर जवाई बन के रहना पऊ. लै जी घर जवाई, इत्थे सारे जवाई बनदे आ. अच्छा, बट दूजी शर्त जेड़ी है ना वो बहुत औखी है बच्चे. और भी औखी है. दूजी शर्त ए कि ना कुड़ी नू घूमण फिरन दा बहुत शौक है, ते थोनू ना कुड़ी नू नाइट क्लबां च लैके जाना पऊ. और लै जांगे जी. चलो ठीक है, बट तीजी शर्त जेड़ी है ना. ओ तीजी शर्त भाजी प्लीज रहन दियो, मेनू सब मंजूर है. अच्छा मंजूर है, चलो फिर इदा करो समान समून बनो ते रात दी गड्डी फड़ के टोरंटो पहुंचो. है ते ओ तुहाडा उत्थे सवेरे वेट करदी होगी. 10 बजे पहुंचना पूरे, लेट नहीं होना मेरा बच्चा. ओ कुड़ी दा नां ते दस दियो. बिल्लो. बिल्लो इहदे पंजाबी नां होया. हां ओ मूर्खा, तेरी फोटो नूं इन्नी पसंद आई है कि उहने गोरी ने अपना नां बैटी तों बिल्लो रख लिया काका. बैटी तों बिल्लो. ओ बल्ले बल्ले हो गई है. ਰਾਜਾ ਤੂੰ ਇੱਥੇ ਬਾਗੀਆਂ ਪਾਈ ਜਾਂਦਾ, ਅੰਦਰ ਤੇਰੀ ਮਾਸੀ ਦਾਲ ਜਲ ਗਈ ਸਾਰੀ. ਦਾਲ ਜਲੀ ਹੋ ਤੁਹਾਡੀ? ਆਪਣੀ ਤਾਂ ਦਾਲ ਗਲ ਗਈ. ਆਹੂ ਆਹੂ ਓਏ, ਆਹੂ ਆਹੂ ਓਏ. ਤੂੰ ਮੇਥੋਂ ਕਿਤੇ ਥੱਪੜ ਨਾ ਖਾ ਲਈ. ਓਏ ਤਮੀਜ਼ ਨਾਲ ਗੱਲ ਕਰ. ਹੁਣ ਅਸੀਂ ਉਹ ਨਹੀਂ ਰਹੇ, ਹੁਣ ਅਸੀਂ ਹੋ ਗਏ ਆ ਮਿਸਟਰ ਭੋਲਾ ਸਿੰਘ, ਪੱਕੇ ਕੈਨੇਡਾ ਵਾਲੇ. ਆ ਲੈ ਫੜ ਆਪਣਾ ਚੁੱਲ੍ਹਾ ਯਾਰ, ਹੁਣੀ ਚੱਲੇ, ਫੇਰ ਵੇਖਾਂਗੇ ਭੋਲੇ ਤੋਂ ਬਗੈਰ ਕਿੰਨਾ ਕੁ ਚਿਰ ਚੱਲਦਾ ਤੇਰਾ ਚੁੱਲ੍ਹਾ. ਓਏ ਜੇ ਚੰਡੀਗੜ੍ਹ ਢਹਿ ਜੂ, ਪਿੰਡਾਂ ਵਰਗਾ ਤਾਂ ਰਹਿ ਜੂ. ਮੂਰਖਾ ਆਪਣੇ ਬਾਰੇ ਸੋਚ, ਜੇ ਪਿੰਡ ਹੀ ਢਹਿ ਜੂ ਸਾਲਾ, ਪਿੱਛੇ ਕੀ ਰਹਿ ਜੂ? ਓਏ ਕੋਈ ਪਰਵਾਹ ਨਹੀਂ. ਓ ਰੁਕੋ, ਮੈਂ ਹੁਣੇ ਆਇਆ ਜੀ. ਹਾਏ ਹਾਏ, ਡਾਲਰ ਗਿਣ ਗਿਣ ਕੇ ਹੈ ਥੁੱਕ ਮਕਾ ਪਿਆ ਮੂੰਹ ਦਾ. ਨਜ਼ਰ ਨਾ ਲਾਈ. ਆ ਲੈ, ਤੂੰ ਵੀ $5 ਲੈ ਲਾ. ਥੁੱਕ ਜ਼ਿਆਦਾ ਨਹੀਂ ਲੱਗਾ ਨੋਟਾਂ ਨੂੰ? ਦੇ ਦੇ ਫਿਰ ਵਾਪਸ. ਚਲੋ ਠੀਕ ਹੀ ਆਉਦਾ. ਓਏ ਫਤਿਹ. ਹਾਂਜੀ, ਆਪਣਾ ਪਾਸਾ ਇਕਦਮ ਸਹੀ ਪੈ ਗਿਆ. ਸਹੀ ਆ. ਦੇਖੀ ਪੂਰੇ ਕੈਨੇਡਾ ਚੋਂ ਇਹਨੂੰ ਕੋਈ ਵੀ ਕੁੱਕ ਨਹੀਂ ਲੱਭਣਾ. ਆਪਾਂ ਲੱਭਣੇ ਨਹੀਂ ਦੇਣਾ ਇਹਨੂੰ. ਇਹਨੇ ਆਪਣੇ ਹੋਟਲ ਨੂੰ ਤਾਲਾ ਮਾਰ ਕੇ ਵਾਪਸ ਕੁਰਾਲੀ ਮੁੜ ਜਾਣਾ. ਕੁਰਾਲੀ ਕਦ ਜਾਣਾ ਇਹਨੇ? ਉੱਥੇ ਮੇਰੇ ਸਹੁਰੇ ਆ ਨਾ. ਅੱਛਾ, ਵੈਸੇ ਬੰਦੇ ਵਧੀਆ ਕੁਰਾਲੀ ਦੇ, ਸੇਵਾ ਬਹੁਤ ਕਰਦੇ ਆ ਮਿਲਣਸਾਰ ਨੇ. ਉਹ ਮੇਰਾ ਮਿੱਤਰ ਉੱਥੇ ਨੱਥਾ, ਉਹਦੀ ਬਹੁਤ ਸੇਵਾ ਕੀਤੀ ਉਹਨਾਂ ਨੇ ਕੁਰਾਲੀ ਵਾਲਿਆਂ ਨੇ. ਇੰਨੀਆਂ ਜਬਲੀਆਂ ਨਾ ਮਾਰ, ਜਾ ਕੇ ਕਸਟਮਰਸ ਨੂੰ ਦੇਖ. ਓਕੇ, ਨੋ ਪ੍ਰੋਬਲਮ. ਸੁਣ ਸੁਣ, ਇੱਕ ਵੀ ਕਸਟਮਰ ਹੁਣ ਉੱਧਰ ਨਹੀਂ ਜਾਣਾ ਚਾਹੀਦਾ. ਮੈਂ ਜਾਣ ਹੀ ਨਹੀਂ ਦੇਣਾ. ਫਤਿਹ ਸਿੰਘ ਦੇ ਹੁੰਦੇ ਕਿੱਦਾਂ ਚੱਲ ਜੂ? ਹੈ ਵੈਰੀ ਗੁੱਡ. ਉਹ ਜੋਗਿੰਦਰ ਦੇ ਢਾਬੇ ਬਾਹਰ ਇੰਨਾ ਇਕੱਠ, ਕਿਤੇ ਸਾਲਾ ਚੜ੍ਹਾਈ ਤਾਂ ਨਹੀਂ ਕਰ ਗਿਆ? ਹਾਏ ਸੁੱਖ ਬੋਲ, ਕਾਕਾਂ ਦੀ ਭੀੜ ਹੈ, ਪਰ ਸਾਰੇ ਕਸਟਮਰ ਉੱਧਰ ਹੀ ਕਾਹਤੇ ਜਾਈ ਜਾਂਦੇ ਨੇ? ਹੋਰ ਜੀ, ਸਾਡੀ ਤਾਂ ਸਵੇਰ ਦੀ ਬੋਣੀ ਵੀ ਨਹੀਂ ਹੋਈ ਜੀ. ਆ ਭਾਈ ਆ ਗਿਆ, ਇਹਨੂੰ ਫੜ ਲਓ. ਓਏ ਕੁੜੀ ਨਾ. ਭੈਣ ਜੀ, ਭੈਣ ਜੀ, ਇੱਕ ਮਿੰਟ ਰੁਕੋ ਰੁਕੋ, ਇੱਧਰ ਆਓ ਜੀ. ਤੁਹਾਨੂੰ ਛੰਨੋ ਦੀ ਸਪੈਸ਼ਲ ਸਪੈਸ਼ਲ ਦਾਲ ਮੱਖਣੀ ਖਵਾਈਏ. ਹਾਂ ਜੀ, ਕੜੀ ਚੌਲ ਦਾਲ ਮੱਖਣੀ ਜੋ ਮਰਜ਼ੀ ਖਾਓ, ਇੱਧਰ ਆਓ ਜੀ. ਇੱਧਰ ਇੱਧਰ ਜੀ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ. ਨਾ ਤੁਹਾਡੇ ਕੋਲ ਚਿੜੀਆਂ ਦੇ ਦੁੱਧ ਦੀ ਇਹੋ ਜੀ ਕਿਹੜੀ ਸਪੈਸ਼ਲ ਮੱਖਣੀ ਹੈ ਜਿਹੜੀ ਮੇਰੇ ਕੋਲ ਹੈ ਨਹੀਂ? ਭੈਣ ਜੀ, ਤੁਸੀਂ ਆਪਣੇ ਚੁੱਲ੍ਹੇ ਤੇ ਆਓ, ਤੁਹਾਨੂੰ ਭੂੰਕਾ ਵਾਲੇ ਗੱਠਿਆਂ ਦੀ ਸਪੈਸ਼ਲ ਦਾਲ ਖਵਾਉਣੀ. ਭੈਣ ਜੀ, ਇਹਨਾਂ ਕੋਲ ਪਿਛਲੇ ਐਤਵਾਰ ਦੀ ਆ. ਤੇ ਫਿਰ ਕੀ ਆ ਜੇ ਪਿਛਲੇ ਐਤਵਾਰ ਦੀ ਆ? ਤੁਹਾਡੇ ਵਾਂਗੂ ਤਾਂ ਨਹੀਂ ਲੋਕਾਂ ਨੂੰ ਰਿਜ਼ਰਵ ਦਾਲ ਖਵਾਉਂਦੇ. ਆ ਰਿਜ਼ਰਵ ਦਾਲ ਕੀ ਹੁੰਦੀ ਆ ਜੀ? ਝੂਠੀ, ਲੋਕਾਂ ਦੀ ਬਚੀ ਹੋਈ. ਉਹ ਜਿਹੜਾ ਚਿਮਟਾ ਜਿਹਾ ਪਰਲੇ ਪਾਸੇ ਖੜਾ ਨਾ,
ਉਹ ਸਾਰੀ ਜੂਠੀ ਦਾਲ ਇਕੱਠੀ ਕਰਕੇ ਗਰਮ ਕਰਕੇ ਲੋਕਾਂ ਨੂੰ ਫਿਰ ਖਵਾਉਂਦਾ। ਜੇ ਤੂੰ ਮੈਨੂੰ ਹੁਣ ਚਿਮਟਾ ਕਿਹਾ ਨਾ, ਮੈਂ ਲਿਹਾਜ਼ ਨਹੀਂ ਕਰਨਾ, ਬੱਕਰਿਆਂ ਨੂੰ ਉਰੇ ਢਾਲਣਾ ਤੈਨੂੰ। ਓਏ ਜੇ ਚੰਡੀਗੜ੍ਹ ਟੈਜੂ ਪਿੰਡਾਂ ਵਰਗਾ ਮੈਂ ਕਸੁੰਨ ਮਾਰਨਾ ਜੇ ਚੰਡੀਗੜ੍ਹ ਵਾਲਾ ਘਟਿਆ ਜਿਹਾ ਡਾਇਲੋਗ ਦੁਆਰਾ ਬੋਲੇ ਤਾਂ। ਬੜੀ ਤਕਲੀਫ ਆ ਚੰਡੀਗੜ੍ਹ ਦੇ ਨਾਲ। ਚੰਡੀਗੜ੍ਹ ਤੋਂ ਤਕਲੀਫ ਨਹੀਂ ਹੈ, ਮੈਨੂੰ ਆਦਰੇ ਘਟਿਆ ਜਿਹਾ ਡਾਇਲੋਗ ਤੋਂ ਇਰੀਗੇਸ਼ਨ ਹੁੰਦੀ ਆ। ਇਰੀਗੇਸ਼ਨ ਨਹੀਂ ਹੁੰਦਾ, ਇਰੀਟੇਸ਼ਨ ਹੁੰਦਾ। ਆ ਜੋ ਵੀ ਹੁੰਦਾ ਮੈਨੂੰ ਹੁੰਦੀ ਆ ਬਸ। ਸਰਦਾਰ ਜੀ, ਇਹ ਤਾਂ ਭਲਾ ਕੱਲ ਦਾ ਜਵਾਕ ਆ, ਤੁਸੀਂ ਤਾਂ ਸਿਆਣੇ ਹੋ, ਇੰਨੀ ਗਰਮੀ ਚੰਗੀ ਨਹੀਂ ਹੁੰਦੀ। ਗਰਮੀ ਤਾਂ ਆਪੇ ਹੀ ਲੱਗਣੀ ਆ ਭੈਣ ਜੀ, ਇਹਨਾਂ ਦੀ ਰਸੋਈ ਚ ਏਸੀ ਨਹੀਂ ਨਾ ਹੈਗਾ, ਸਾਰਾ ਮੁੜਕਾ ਚੋ ਚੋ ਕੇ ਦਾਲ ਸਬਜ਼ੀਆਂ ਚ ਪੈਂਦਾ। ਉਹ ਭੈਣ ਜੀ, ਇਹਨੂੰ ਪੁੱਛਣ ਵਾਲਾ ਹੋਵੇ ਕਿਹੜਾ ਸਪੈਸ਼ਲ ਮੁੜਕਾ ਜਿਹੜਾ ਦਸੰਬਰ ਦੇ ਮਹੀਨੇ ਚ ਆਉਂਦਾ। ਆਪਣੀ ਵੀ ਦੱਸ, ਪਰਸੋਂ ਭੈਣ ਜੀ ਇਹਨਾਂ ਦੀ ਆਲੂ ਦੀ ਟਿੱਕੀ ਵਿੱਚ ਇੱਕ ਵਾਲ ਨਿਕਲ ਆਇਆ, ਕਸਟਮਰ ਰੌਲਾ ਪਾ ਕੇ ਬਹਿ ਗਿਆ। ਉਹਦੇ ਕੋਲੋਂ ਮਾਫੀ ਤਾਂ ਕੀ ਮੰਗਣੀ ਆ, ਉਲਟਾ ਉਹ ਜਿਹੜਾ ਪਰਲੇ ਪਾਸੇ ਚਿਮਟਾ ਜਿਹਾ ਖੜਾ ਨਾ, ਉਹਨੂੰ ਕਹਿੰਦਾ ਫੇਰ ਕੀ ਆ ਜੇ ਟਿੱਕੀ ਦੇ ਵਿੱਚ ਵਾਲ ਨਿਕਲਿਆ, ਹੋਰ ਤੈਨੂੰ ਡਾਲੇ ਦੀ ਟਿੱਕੀ ਦੇ ਵਿੱਚ ਮੈਂ ਪੂਰਾ ਜੂੜਾ ਪਾ ਦਵਾਂ। ਮੈਂ ਤਾਂ ਨਹੀਂ ਖਾਂਦੀ ਇੱਥੇ ਰੋਟੀ। ਤੈਨੂੰ ਦੱਸਾਂ ਮੈਂ ਹੁਣ ਕਿਆ, ਹੁਣ ਕਿਆ ਚਿਮਟਾ ਮਾਰ ਮਾਰ ਸਿਲੰਡਰ ਹੋਰ ਮਾਰ। ਹੁਣ ਹੱਥ ਲਾ ਕੇ ਦਿਖਾ ਸਰਦਾਰ ਜੀ ਨੂੰ, ਵੱਡਿਆ ਬਦਮਾਸ਼ਾ ਇਕੱਲੇ ਬੰਦੇ ਨੂੰ ਦੇਖ ਕੇ ਧਮਕਾ ਰਿਹਾ ਹੈ। ਨਿਆਣਾ ਜਿਹਾ ਦੇਖ ਕੇ ਦੋ ਹੀ ਜਾਣੇ ਮੇਰੇ ਮਗਰ ਪੈ ਗਏ। ਤੁਸੀਂ ਫਿਕਰ ਨਾ ਕਰੋ ਸਰਦਾਰ ਜੀ, ਇਸ ਡੰਗਰ ਜੇ ਨੂੰ ਤਾਂ ਮੈਂ ਸੁਧ ਕਰਦੀ ਹਾਂ। ਉਹ ਯਾਰ ਬੜਾ ਢੀਠ ਡੂਮਣਾ ਬਈ, ਮੈਨੂੰ ਤਾਂ ਲੱਗਦਾ ਸੀ ਹੁਣ ਨੂੰ ਬੋਰੀਆ ਬਿਸਤਰਾ ਚੱਕ ਕੇ ਛੱਤੇ ਸਮੇਤ ਪੰਜਾਬ ਉੜ ਗਿਆ ਹੋਣਾ। ਕਿਉਂ, ਮੈਂ ਕਿਉਂ ਮੁੜਾਂ ਪੰਜਾਬ? ਮੁੜੇ ਉਹ ਜਿਹਦੇ ਕੋਲ ਇੱਥੇ ਰਾਤ ਕੱਟਣ ਲਈ ਥਾਂ ਹੈ ਨਹੀਂ। ਉਹ ਟਾਈਮ ਨਹੀਂ ਰਿਹਾ ਹੁਣ, ਕੱਲੇ ਰਹੀਦਾ ਉਹ ਵੀ ਕੰਪਾਰਟਮੈਂਟ 'ਚ। ਸਾਰੀ ਉਮਰ ਪੇਪਰਾਂ 'ਚ ਕੰਪਾਰਟਮੈਂਟ 'ਚ ਆਉਂਦੀ ਰਹੀ ਆ। ਡੰਗਰਾ ਕੰਪਾਰਟਮੈਂਟ ਨਹੀਂ ਅਪਾਰਟਮੈਂਟ ਹੁੰਦਾ। ਓਏ ਬੰਦ ਕਰ ਆਪਣਾ ਅੰਗਰੇਜ਼ੀ ਦਾ ਕਹਿਦਾ, ਆਫਟਰ ਆਲ ਮੇਰੀ ਇੱਥੇ ਕੋਈ ਇੱਜ਼ਤ ਆ? ਰੋਟੀ ਰੋਟੀ ਖਾ ਤੇ ਤੁਰਦੀ ਹੋ ਇੱਥੋਂ। ਓਏ ਤੁਰਦੀ ਫਿਰਦੀ ਇੱਥੋਂ ਇਹ ਨਹੀਂ ਹੋਊਗੀ, ਤੁਰਦੇ ਫਿਰਦੇ ਇੱਥੋਂ ਤੁਸੀਂ ਦੋਵੇਂ ਨਜ਼ਰ ਆਓਗੇ। ਕਿਉਂ? ਫਾਰ ਯੂਅਰ ਕਾਈਂਡ ਇਨਫੋਰਮੇਸ਼ਨ, ਭੋਲੇ ਦੀ ਥਾਂ ਤੇ ਇੱਥੇ ਮੈਂ ਨਵੀਂ ਕੁੱਕ ਰੱਖੀ ਆ। ਕੁੱਕ ਦੀ ਜਗ੍ਹਾ ਤੇ ਕੁੱਕੀ? ਓਏ ਕੁੱਕੀ ਬਿਸਕੁਟ ਹੁੰਦਾ। ਪਤਾ ਹੈ, ਪਤਾ ਹੈ। ਸਵਾ ਪਤਾ। ਚਲੋ ਸਰਦਾਰ ਜੀ ਅੰਦਰ ਚਲੋ, ਇਹਦੇ ਮੂੰਹ ਨਹੀਂ ਲੱਗਣਾ, ਕਸਟਮਰਸ ਵੇਟ ਕਰਦੇ। ਬਾਬਾ ਜੀ, ਜਦੋਂ ਦੀ ਆਈ ਹਾਂ ਕੋਈ ਨਾ ਕੋਈ ਪ੍ਰੋਬਲਮ ਹੋਈ ਜਾ ਰਹੀ ਆ। ਪਹਿਲਾਂ ਤਾਂ ਕਾਲਿਆਂ ਨੇ ਮੇਰੇ ਸਾਰੇ ਪੈਸੇ ਖੋਲੇ, ਹੁਣ ਰਹਿਣ ਨੂੰ ਥਾਂ ਹੀ ਨਹੀਂ ਮਿਲ ਰਹੀ। ਮੈਨੂੰ ਤਾਂ ਸਮਝ ਹੀ ਨਹੀਂ ਆਉਂਦਾ ਮੈਂ ਕਰਾਂ ਕੀ। ਰੱਬ ਦੇ ਰੰਗ ਨਰਾਲੇ ਨੇ ਪੁੱਤ, ਦੁੱਖ ਵੀ ਉਹੀ ਦਿੰਦਾ ਤੇ ਸੁੱਖ ਵੀ ਉਹੀ ਦਿੰਦਾ, ਸਭ ਠੀਕ ਹੋਜੂ। ਬਸ ਸਿਰ ਤੇ ਆ ਕੇ ਸੇਵਾ ਕਰਿਆ ਕਰ, ਮੱਥਾ ਟੇਕ ਕੇ। ਹਾਂਜੀ। ਪ੍ਰਸ਼ਾਦਾ ਛਕ ਕੇ ਜਾਈ, ਇੱਕ ਮਿੰਟ ਕਾਕਾ। ਹਾਂਜੀ। ਗੱਲ ਸੁਣੀ? ਹਾਂਜੀ ਬਾਬਾ ਜੀ। ਬੇਟਾ, ਇਹਦਾ ਵੀ ਤੇਰੇ ਨਾਲ ਹਾਲ ਸੀ, ਰਾਤ ਸੜਕ ਤੇ ਕੱਟੀ, ਰਹਿਣ ਨੂੰ ਜਗ੍ਹਾ ਨਹੀਂ ਸੀ, ਅਸੀਂ ਉਹਨੂੰ ਜਗ੍ਹਾ ਦਿੱਤੀ। ਅੱਛਾ ਕਾਕਾ। ਹਾਂਜੀ। ਇਹਨੂੰ ਲੈ ਜਾਓ ਤੇ ਲੰਗਰ ਛਕਾਓ। ਆ ਜਾਓ। ਤੁਸੀਂ ਕੰਪਾਰਟਮੈਂਟ ਵਿੱਚ ਨਹੀਂ ਰਹਿੰਦੇ? ਕੰਪਾਰਟਮੈਂਟ ਨਹੀਂ ਹੁੰਦਾ, ਅਪਾਰਟਮੈਂਟ ਹੁੰਦਾ। ਤੈਨੂੰ ਭੁਲੇਖਾ ਲਗਾਉਣ। ਝੂਠਾ। ਵਾਹਿਗੁਰੂ ਵਾਹਿਗੁਰੂ, ਮੈਂ ਗੁਰੂ ਘਰ ਨਹੀਂ ਲੜਦਾ ਹੈਗਾ ਕਿਸੇ ਨਾਲ। ਹਾਏ ਰੱਬਾ, ਬਸ ਇਹਨਾਂ ਪੱਕਿਆਂ ਮੁੰਡਿਆਂ 'ਚ ਮੇਰੀ ਵੀ ਫੋਟੋ ਲਾ ਦੇ। ਉਹ ਚੱਕ ਲਓ ਸਾਲਿਓ, ਕਿਸੇ ਪੱਕੀ ਕੁੜੀ ਦਾ ਨਾ ਹੋਵੇ। ਮੈਂ ਹੀ ਚੱਕਾਂ। ਹੈਲੋ। ਹੈਲੋ, ਮੈਂ ਪੰਜਾਬ ਤੋਂ ਬੋਲ ਰਿਹਾ ਜੀ, ਸ਼ੈਂਪੀ। ਪੱਗ ਵਾਲਾ ਸ਼ੈਂਪੀ? ਭਾਜੀ, ਇੱਕ ਪੱਕੀ ਦੁੱਡੀ ਨਾਲ ਵਿਆਹ ਕਰਵਾਉਣਾ ਸੀ। ਫਿਰ ਪੱਕੀ ਕੁੜੀ ਨਾਲ ਵਿਆਹ ਕਰਵਾਉਣ ਲਈ ਪੁੱਤਰ ਕੈਨੇਡਾ ਆਉਣਾ ਪੈਣਾ। ਆਨਾ ਤਾਂ ਭਾਜੀ ਕੈਨੇਡਾ ਹੀ ਸੀ, ਪਰ ਕੀ ਦੱਸਾਂ, ਇੱਕ ਸਾਲਾ ਮੁੰਡਾ ਤੇ ਇੱਕ ਦੁੱਡੀ, ਇਹ ਮੇਰੀ ਜ਼ਿੰਦਗੀ ਦਾ ਨਾ ਦਰੈਣ ਬਣਦੇ ਨੇ। ਇਸ ਦਿਨ ਮੈਂ ਫਲਾਈਟ ਪਕੜ ਲਈ ਏਅਰਪੋਰਟ ਗਿਆ ਨਾ, ਅਤੇ ਹੋਏ ਚੱਕਰ ਦੇ ਮੈਨੂੰ ਸਾਰਾ ਮੇਰਾ ਕੈਨੇਡਾ ਦਾ ਪ੍ਰੋਗਰਾਮ ਤਹਿਸ ਨਹਿਸ ਕਰ ਛੋੜਿਆ। ਜੋ ਚਾਂਟੇ ਪਏ ਸੋ ਅਲੱਗ। ਭਾਜੀ ਪਲੀਜ਼ ਮੈਨੂੰ ਨੱਥੇ ਵਿਚੋਲੇ ਨੇ ਭੇਜਿਆ ਰੋਪੜ ਵਾਲੇ ਨੇ, ਤੇ ਉਹਨੂੰ ਜਾ ਕੇ ਕਹੋ ਤੁਹਾਡੀ ਭੈਣ ਨਾਲ ਵਿਆਹ ਕਰਨਾ ਤੇ ਤੁਹਾਡਾ ਕੰਮ ਬਣ ਜਾਏਗਾ। ਠੀਕ ਹੈ ਭਾਜੀ, ਉਹ ਫੀਸ ਫੂਸ ਛੱਡੋ ਪੁੱਤਰ, ਲੇਟ ਹੋ ਰਹੇ ਹੋ, ਤੁਸੀਂ ਛੇ ਦਿਨ ਹੀ ਪਹੁੰਚੋ, ਤੁਸੀਂ ਵੈਸੇ ਹੀ ਟੈਨਸ਼ਨ ਚੋ, ਸਾਰੀਆਂ ਫੀਸਾਂ ਛੱਡੀਆਂ ਤੁਹਾਨੂੰ। ਫੀਸ ਮਾਫ ਕਰ ਛੋੜੀ, ਆਉ ਨਹੀਂ ਕਿ ਤਾਉ ਕਰ ਛੋੜਿਆ। ਪਾਜੀ, ਤੁਸੀਂ ਸ਼ੈਂਪੀ ਦੀ ਜ਼ਿੰਦਗੀ ਦੇ ਪਦਵਾਨ ਹੋ, ਪਦਵਾਨ। ਜਿਸ ਦਿਨ ਸ਼ੈਂਪੀ ਕੈਨੇਡਾ ਆਇਆ ਨਾ ਪਾਜੀ, ਤੁਸਾਂ ਲਈ 1 kg ਰਸਗੁੱਲੇ ਲੈ ਕੇ ਆਵਾਂਗਾ। ਉਹ ਪੁੱਤਰ ਫੋਨ ਰੱਖੋ, ਕੈਨੇਡਾ ਦਾ ਬਹੁਤ ਬਿੱਲ ਪੈਂਦਾ ਹੈ। ਓਕੇ ਬਾਏ। ਸੌਰੀ, ਲੇਟ ਹੋ ਗਿਆ। ਸਤਿ ਸ਼੍ਰੀ ਅਕਾਲ ਪਾਜੀ। ਯੈਸ ਪਲੀਜ਼, ਬੈਠੋ। ਹਾਂਜੀ, ਦੱਸੋ। ਪਾਜੀ, ਤੁਸੀਂ ਮੈਨੂੰ ਪਛਾਣਿਆ ਨਹੀਂ ਜੀ, ਮੈਂ ਫੋਟੋ ਦਿੱਤੀ ਸੀ ਜੀ ਵਿਆਹ ਦੇ ਲਈ। ਹਾਂ, ਉਹ ਤੁਹਾਡੀ ਗੱਲ ਹਲੇ ਬਣੀ ਨਹੀਂ ਹੈ। ਦਰਅਸਲ ਪੱਕੀ ਕੁੜੀਆਂ ਦੀ ਬਹੁਤ ਸ਼ੋਰਟੇਜ ਚੱਲ ਰਹੀ ਹੈ,
पर पाजी मेरा तो सारा मतलब दारोमदार सारिया आसा सोडी मेरे बिरुद्ध ही है जी। रब ते आस रखो सब ठीक हो जाएगा। हेलो हेलो हाँ फतेह की हाल है की हो रहा है? ओ कुछ नहीं रोटियां पका के निकले ऐसी रोटियां पकाने चला की और रोटियां रोटी खान चला और डिनर आज। एक्सक्यूज मी डू यू नो द वे टू द ट्रेन स्टेशन? या व्हिच वे इज इट? या ओए आता गोरी दिवासी होए व्हाट अ वियर्डो लवली ले हुण दी लभी आ कदों दी चल चंगा हुण बहुतियां गल्लां ना मारो ड्राइवर ने गड्डी कट लिया बाद च करदा गल। कमाल है उन्हें जाके गोरी भी लभ ली इतने सड़न वीजा लगता ना कुड़ी फसदी है। कोई गल नहीं पुत मैनू भी जहाज की बस सर्विस कर लैन दे मैं भी तेरे मगरी आया अपना जहाज लैके। छोटे सिरजार जी ने गोरी को कैसे पटियाया होगा? अरे बूरबक ये बड़े सरदार जी है ना वो पशुपालन वाले मिनिस्टर को जानते हैं उसको रिश्वत दे के सिफारिश लुकवा लिया होगा तभी ना पटा गोड़ी ऐसे कैसे पटा लिया रे। ओ हले काल दी ता गल जदों उन्हें मेरे साइकिल दा टायर कढ़ लिया सी खेडन भाई मैं बड़ी नीज नाल कुटिया सी उन्हूं ते हुण वेख लो ਭਾਵੇਂ ਵਾਪਸ ਆ ਕੇ ਸਾਨੂੰ ਹੀ ਨਾ ਪਛਾਣੇ ਉਹ ਇਹੋ ਜਿਹੀਆਂ ਉਤਾਂ ਉਤਾਂ ਤੇ ਹੀ ਮਰਦੀਆਂ ਉਹ ਪੀਲੀ ਹਲਦੀ ਵਿੱਚ ਮੈਨੂੰ ਰੰਗ ਦਿਸੇ ਤੇਰਾ ਤਾਂ ਹੀ ਮੈਂ ਬੁੱਲਾਂ ਦੇ ਨਾਲ ਲਾਵਾਨੀ ਲੂਣ ਕਿੱਥੇ ਚਲ ਗਿਆ ਲੂਣ ਮੁੱਕ ਗਿਆ ਸਾਲਾ ਹੈਂ ਡੂਬਣਿਆ ਹਾਂ ਕੀ ਚਾਹੀਦਾ? ਨਹੀਂ ਚਾਹੀਦਾ ਤਾਂ ਕੁਛ ਵੀ ਨਹੀਂ ਮੈਂ ਤਾਂ ਇਹ ਕਹਿਣਾ ਆਇਆ ਸੀ ਕਿ ਆਫਟਰ ਆਲ ਬਗਾਨੇ ਮੁਲਕ 'ਚ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਹੈ ਨਾ ਅਤੇ ਹੁਣ ਤਾਂ ਚੱਲ ਆਪਾਂ ਗਵਾਂਢੀ ਵੀ ਹੋ ਗਏ ਹਾਂ ਲੜਾਈਆਂ ਤਾਂ ਚਲੋ ਚੱਲਦੀਆਂ ਰਹਿੰਦੀਆਂ ਬਟ ਜੇ ਤੈਨੂੰ ਕਦੇ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਤੂੰ ਨਾ ਸੰਗੀ ਨਾ ਚਾਹੇ ਤੈਨੂੰ ਕੁਛ ਵੀ ਚਾਹੀਦਾ ਚਾਹੇ ਆਟਾ ਦਾਲ ਸਬਜ਼ੀ ਹਲਦੀ ਗੰਢਾ ਚਾਹੇ ਚਾਹੇ ਲੂਣ ਚਾਹੀਦਾ ਹੋਵੇ ਹੈ ਨਾ ਤੂੰ ਸੰਗਣਾ ਨਹੀਂ ਮੰਗ ਲਈ ਮੇਰੇ ਤੋਂ ਮੈਨੂੰ ਨਹੀਂ ਕੁਛ ਚਾਹੀਦਾ ਲੂਣ ਵੀ ਨਹੀਂ ਚਾਹੀਦਾ ਨਹੀਂ ਲੂਣ ਵੀ ਨਹੀਂ ਚਾਹੀਦਾ ਪਰ ਮੈਨੂੰ ਤਾਂ ਚਾਹੀਦਾ ਸੀ ਫਾਂਦਰੀ ਜੀ ਭੁੱਲੇ ਸੇ ਨਾਮ ਨਾ ਲਓ ਪਿਆਰ ਦਾ ਵੀਰੇ ਉਹ ਪਿਆਰ ਵੀ ਝੂਠਾ ਪੰਮਾ 18 ਤੇ ਟਿੰਮਾ 17 ਤੂੰ ਸਾਲਿਆ ਘੱਟ ਕਿਵੇਂ ਗਿਆ ਓਏ ਦੱਸੋ ਉਹ ਪਿਆਰ ਵੀ ਝੂਠਾ ਵੀਰੇ ਡਾਂਡ ਡਾਂ ਡਾਂਡੀ ਡਾਂਡਾਂ ਹਾਇਆ ਹੈ ਹਾਂ ਨਹੀਂ ਤੂੰ ਠੀਕ ਹੀ ਕਹਿ ਰਿਹਾ ਸੀ ਕਿ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਹੈ ਆਈ ਮੀਨ ਜੇ ਕਿਸੇ ਵੀ ਚੀਜ਼ ਦੀ ਲੋੜ ਪੈ ਜਾਵੇ ਆਟਾ ਮੁੱਕ ਜਾਏ ਜਾਂ ਰੈਸਟੋਰੈਂਟ ਦਾ ਲੌਕ ਨਾ ਲੱਗੇ ਤਾਂ ਮੈਨੂੰ ਦੱਸ ਦੀ ਹਾਏ ਮੈਂ ਦੇਖਿਆ ਵੀ ਕੁੜੀਆਂ ਦਾ ਔਖਾ ਤੂੰ ਸਿੱਧਾ ਕਿਉਂ ਨਹੀਂ ਕਹਿੰਦੇ ਤੂੰ ਲੋਕ ਨਹੀਂ ਲੱਗਦਾ ਡੂਮਣਾ ਜਿਹਾ ਤੂੰ ਵੀ ਸਿੱਧਾ ਕਹਿ ਦਿੰਦਾ ਕਿ ਲੂਣ ਚਾਹੀਦਾ ਡੰਗਰ ਅੱਛਾ ਹੁਣ ਆ ਗਿਆ ਲੂਣ ਤੇ ਤੋਂ ਆ ਲੈ ਅੱਛਾ ਮੈਂ ਸੋਚ ਰਿਹਾ ਸੀ ਬਈ ਥੈਂਕ ਯੂ ਕਾਹਨੂੰ ਕਹਿਣਾ ਇੱਕ ਦੂਜੇ ਨੂੰ ਹਾਂ ਆਈ ਮੀਨ ਦੋਨਾਂ ਨੇ ਇੱਕ ਦੂਜੇ ਦਾ ਕੰਮ ਸਰਤਾ ਹਾਂ ਹੈ ਨਾ ਚੱਲ ਠੀਕ ਹੈ ਅੱਛਾ ਡੂਮਣਿਆ ਓ ਮੈਂ ਕੀ ਕਹਿ ਰਿਹਾ ਕਿ ਮਤਲਬ ਗੁੱਡ ਨਾਈਟ ਕਹਿਣ 'ਚ ਤਾਂ ਕੋਈ ਹਰਜ ਨਹੀਂ ਨਹੀਂ ਗੁੱਡ ਨਾਈਟ ਗੁੱਡ ਨਾਈਟ ਹੈ ਗੁੱਡ ਨਾਈਟ ਰਾਜਾ ਬੇਟਾ ਜੀ ਬਹੁਤ ਖਰਚਾ ਕਰਵਾ ਛੱਡਿਆ ਹੈ ਮੇਰਾ 350 ਰੁਪਏ ਖਰਚ ਹੋ ਗਏ ਨੇ ਟੋਕਰੀ ਤੇ ਘੱਟੋ ਘੱਟ ਕੁੜੀ ਵਾਲਿਆਂ ਨਾਲ ਗੱਲਬਾਤ ਤਾਂ ਕਰ ਛੱਡਣੀ ਸੀ ਕਿ ਕੁੜੀ ਕੌਣ ਹੈ ਖੰਦਾਨ ਕਿਸ ਤਰ੍ਹਾਂ ਦਾ ਹੈ ਡੈਡੀ ਜੀ ਅਸੀਂ ਖੰਦਾਨ ਤੋਂ ਕੀ ਲੈਣਾ ਅਸਾਂ ਤਾਂ ਇਹ ਪਤਾ ਹੈ ਕਿ ਦੁੱਟੀ ਕੈਨੇਡਾ ਜਾ ਰਹੀ ਹੈ ਤੇ ਸਾਨੂੰ ਇੱਥੇ ਨੇ ਭੇਜਿਆ ਚੁੱਪ ਕਰਕੇ ਬੈਠੇ ਰਹੋ ਨੱਥੇ ਨੇ ਬਾਜੀ ਠੀਕ ਹੈ ਮੁੰਡਾ ਵੀ ਸੋਹਣਾ ਲਓ ਜੀ ਸਾਡੇ ਮੁੰਡੇ ਨੂੰ ਤੁਹਾਨੂੰ ਕੁੜੀ ਪਸੰਦ ਆ ਗਈ ਐਡਾ ਕਿੱਦਾਂ ਪਸੰਦ ਆ ਗਈ ਇਹ ਦੁੱਡੀ ਅਰਸਾਂ ਦੀ ਜੇ ਤੂੰ ਕੌਣ ਆ ਓਏ ਸ਼ੈਂਪੀ ਇਹ ਸ਼ੈਂਪੀ ਦਾ ਡੈਡੀ ਬਾ ਸ਼ੈਂਪੀ ਦੀ ਡੱਡੀ ਸਾਨੂੰ ਨੱਥੇ ਨੇ ਭੇਜਿਆ ਨੱਥਾ ਕਿਹੜਾ ਨੱਥਾ ਓਏ ਰੋਪੜ ਵਾਲਾ
अच्छा अच्छा रोपड़ वाला नथा जी, ए पकड़ो शदना दी टोकरी ते शादी दी तारीख पक्की करो। राजा बेटा दे हिक चट, राजा बेटा दे दो चट, राजा बेटा दे त्रे चट। डैडी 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 जी रुको। खड़क तेरी नहीं मंत्र जी नहीं अपनी हुन उम्र नहीं रही जे कुट खान दी ऐसे तुसी कुट खाओ ते मैं घर जाके हल्दी तत्ती करता आशिक बनाया फिरता है आजू आजू वाहेगुरु वाहेगुरु जी वाहेगुरु सतनाम जी। मुझे लगता बस नहीं आती आज की कुछ नहीं अपने आप ना गल कर रहे हैं फिर अपने मन से कर ले